मान साहब मानसा दे विच परचे दर्ज किए गए ने एस एस पी मानसा प्रेस कॉन्फ्रेंस कर दें कि खालिस्तान के नारे लाने वाले दस दे उत्ते बाई नेम परचा दर्ज होया ते भी बंदे दे उत्ते जिहड़ा अणपछाते उत्ते परचा दर्ज किया गया खालिस्तान के नारे ते पोस्टरों नूं लैके ओ नहीं हो सकते। सुप्रीम कोर्ट ते हाई कोर्ट ने कहता है कि खालिस्तान की गल करनी खालिस्तान की कॉन्फ्रेंस करनी खालिस्तान दे लई अमन पसंद तरीके दे नाल मुजाहरा करना वो कोई जुर्म नहीं बनता हैगा। ये सिखां दा हक है कि अपनी मंग अमन पसंद तरीके दे नाल मंग सकदे है। तेरे गुरु गोबिंद सिंह महाराज का हुक्म है इन गरीब सिखों को दूम बादशाही। सो मेरा मतलब है कि सिख दसवें पातशाह का हुक्म मनते हैं खालिस्तान के नारे लाते हैं बिल्कुल उन्होंने उत्ते कोई रुकावट नहीं है। गलत किया जो मानसा के निजाम ने किया। अज बापू सूरत सिंह होना मिलने पांच मैंबरी वफद इतों जाता है उन्होंने बापू सूरत सिंह होना मिलन नहीं दिता जाता। वफद का कहना है कि पुलिस के एक तरीके गिरफ्त के रखा हुआ बापू सूरत सिंह ना मिलन दिता जा रहा ना उन्होंने वापस आने दिता जा रहा। इसको लेकर वह हस्पताल के धरना प्रदर्शन भी कौमी इंसाफ मोर्चे का वफद जो करता है। बहुत सोहनी गल है जी कौमी इंसाफ मोर्चे को भी फिर भाई सूरत सिंह की गल करनी चाहिए है। असं तो हमेशा करते रहते हैं तो वह भी हाई कोर्ट के रिट पानी चाहिए है कि उन्होंने मुलाकात बंद क्यों की है जब वो गिरफ्तार तो है नहीं गए उन्होंने तो हॉस्पिटल रखा गया। सर श्रोमणी अकाली दल मान हमेशा धारा 25 की गल करता रहता सी पर मैंबर तो बाद मुद्दा उत्थे लोग सभा चुकया जा नहीं। खालसा जी 543 मैंबर है उत्थे टाइम मिलता है जिहड़ी पार्टी दे मैंबर ज़्यादा हो तोड़ी पार्टी का एक मैंबर है सारिया गल्लां तां करदियां होर दसो कि गल रह गई है जी नहीं की हैगी बंदिया की गल करती है। 60,000 जिहड़े सिख जिमीदार मोदी ने 2013 दे विच जमीना जायदादों तो बेदखल करते सी उन्हां दी गल करती है। सिखां दी जिहड़ी रहिंदी खुंदी गल है वो भी करती है पर तुसी ये दसो कि तुसी कदों मोर्चा लाओगे कि सिमरनजीत सिंह मान नूं टाइम दिता जाए जिदन तुसी उत्थे पार्लीमेंट च आके कहता मैं शहीद होने नूं तैयार है जे सिमरनजीत सिंह मान नूं टाइम ना दिता तो फिर मैं मनूंगा कि सवाल पूछण वाला सिर्फ स्वाद नहीं ले रहा यह सही सवाल चक रहा। मानसा भाई अमृतपाल सिंह के खिलाफ अजनाले वाले घटनाक्रम तो बाद एक पासड़ माहौल सिरजा जा रहा इहनूं किवें देखिया जावे जी? ਮੈਨੂੰ ਨਹੀਂ ਪਤਾ ਸਮਝਿਆ ਨਹੀਂ ਮੈਂ ਕਿਹੜਾ ਇੱਕ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਇੱਕ ਤਰਫਾ ਮਾਹੌਲ ਸਿਰਜਿਆ ਜਾ ਰਿਹਾ ਉਹਨਾਂ ਦੇ ਸਾਥੀਆਂ ਦੇ ਨਾਲ ਘਟਨਾਕ੍ਰਮ ਹੁੰਦਾ ਹੈ ਤਾਂ ਉਹਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦੇ ਵੀ FIR ਦਰਜ ਕੀਤੀ ਗਈ ਹੈ ਉਹਨਾਂ ਦੀ ਗ੍ਰਿਫਤਾਰੀ ਵਾਸਤੇ ਪੁਲਿਸ ਦੇ ਪ੍ਰਸ਼ਾਸਨ ਦੇ ਵੱਲੋਂ ਕੀਤਾ ਗਿਆ। ਅੰਮ੍ਰਿਤਪਾਲ ਸਿੰਘ ਜੀ ਬਹੁਤ ਸੋਹਣਾ ਮਹਾਰਾਜ ਦਾ ਪ੍ਰਚਾਰ ਕਰ ਰਹੇ ਹੈ ਅੰਮ੍ਰਿਤ ਪ੍ਰਚਾਰ ਕਰਾ ਰਹੇ ਹੈ ਜਿਹੜਾ SCP ਨੇ ਸੀ ਨੇ ਛੱਡਿਆ ਹੋਇਆ ਹੈ ਤੇ ਜਿਹੜੇ ਲੋਕ ਨਸ਼ੇ ਖਾਂਦੇ ਆ ਉਹ ਛਡਾ ਰਹੇ ਹੈ ਤੇ ਬਹੁਤ ਸੋਹਣਾ ਕੰਮ ਕਰ ਰਿਹਾ ਹੈ ਸਾਡੀ ਪਾਰਟੀ ਉਹਨਾਂ ਨੂੰ ਪੂਰੀ ਸਪੋਰਟ ਦਿੰਦੀ ਹੈ। ਕੱਲ ਅਜਨਾਲਾ ਦਾ ਪੁਲਿਸ ਸਟੇਸ਼ਨ ਘੇਰਨ ਜਾ ਰਹੇ ਨੇ ਜੀ ਭਾਈ ਅੰਮ੍ਰਿਤਪਾਲ ਸਿੰਘ। ਹਾਂਜੀ ਅਜਨਾਲਾ ਦਾ ਪੁਲਿਸ ਸਟੇਸ਼ਨ ਘੇਰਨ ਜਾ ਰਹੇ ਨੇ ਭਾਈ ਅੰਮ੍ਰਿਤਪਾਲ ਸਿੰਘ ਜੀ ਸਾਡੀ ਗ੍ਰਿਫਤਾਰੀਆਂ ਕਰੋ ਜਾਂ ਫਿਰ ਸਾਡੇ ਸਿੰਘਾਂ ਨੂੰ ਛੱਡੋ ਕਿਉਂਕਿ ਮਾਨ ਦੀ ਮੈਨੂੰ ਇਹਦਾ ਇਲਮ ਨਹੀਂ ਜੀ ਹੈ। ਅੱਛਾ ਮੋਰਚੇ ਦਾ ਦਬਾਅ ਮੰਨ ਰਹੀਆਂ ਜੀ ਸਰਕਾਰਾਂ ਭਾਵੇਂ ਕੇਂਦਰ ਦੀ ਹੋਵੇ ਭਾਵੇਂ ਸੂਬੇ ਦੀ ਹੋਵੇ ਲੱਗਦਾ ਜੀ ਕੁਛ ਫਰਕ ਪੈ ਰਿਹਾ ਸਰਕਾਰਾਂ ਨੂੰ? ਫਰਕ ਤਾਂ ਪਊਗਾ ਹੀ ਜੇ ਸਿੱਖ ਚੜ੍ਹਾਈ ਕਰਨਗੇ ਤਾਂ ਫਰਕ ਤਾਂ ਪਊਗਾ ਹੀ। ਤੇ ਕਿਹੜੀ ਰਣਨੀਤੀ ਹੋਰ ਕਰਨੀ ਚਾਹੀਦੀ ਹੈ ਮੋਰਚੇ ਨੂੰ ਕਿ ਜਿਹੜਾ ਸਰਕਾਰ ਹੋਰ ਦਬਾਅ ਮੰਨੇ ਜੀ ਤੁਹਾਡਾ ਕੀ ਸੁਝਾਅ ਹੈ? ਹੋਰ ਸਾਰੇ ਹੋਰ ਜ਼ਿਲ੍ਹਿਆਂ ਤੋਂ ਸੂਬਿਆਂ ਤੋਂ ਜਿਵੇਂ ਮੇਰੇ ਕੋਲ ਆਹ ਬੈਠੇ ਆ ਮੱਧ ਪ੍ਰਦੇਸ਼ ਤੋਂ ਆਏ ਹੈ ਇਹ ਸਿੱਖ ਤਾਂ ਹੈ ਨਹੀਂ ਗੇ ਇਹ ਇੰਨੀ ਦੁਨੀਆ ਬਾਹਰੋਂ ਆ ਰਹੀ ਹੈ ਅਤੇ ਇਹਦੇ ਨਾਲ ਪ੍ਰਭਾਵ ਤਾਂ ਪਊਗਾ।
मध्य प्रदेश तो आए हैं, मोर्चे देखो राष्ट्रीय किसान मोर्चा का नेशनल प्रेसिडेंट हूँ। वामन मेश्राम साहब हमारे सदर हैं, जो वाम से भारत मुक्त मोर्चा जैसे नवासी संगठन चलाते हैं उनका भी खुला समर्थन है। ये मोर्चा लीड होगा, मोर्चा जीतेंगे, पूरे भारत में मेश्राम साहब का पैगाम जाएगा और 573 जिलों में एक साथ धरना प्रदर्शन लगा करके इनके समर्थन में राष्ट्रपति को ये ज्ञापन जाएगा कि जल्दी जो ये इनका चार किताब मांग है, इस मांग को जायज मांग को मान करके। सो मध्य प्रदेश तो आए हैं, दसो बुजुर्ग ने, हुण दुनिया शुरू हो गई है इधर नूं आउण दी, ते मोदी साहब ते बीजेपी ते आरएसएस 1924 दीआं इलैक्शनां दे विच उहदा कम ठीक नहीं होना। बेशक साडे सिख लीडर मैदान छड के बीजेपी दे विच वड़ रहे हैं, घुस रहे हैं, अपनी इज्जत गवा रहे है, ये बहुत शर्म की गल है। विजेंद्र शेखावत कह रहे हैं कि साढ़े को सूची नहीं पहुंची जी बंदी सिंघां दी। दूजे पास सुखबीर बादल कह रहे हैं कि असी सूची भजाई है, SGPC नहीं भेजी है, पर यह दोनों जिहड़ा विजेंद्र शेखावत का बयान दिता है झूठ है जी। इतने आने कुछ होर बोलते हैं, केंद्र के कुछ होर बोलते हैं, क्या लगता है जी कितने कमी रह गई जी कि जो बंदी सिंघां दी अज तक सूची नहीं पहुंची जी केंद्र तक? मैं कदे भी सुखबीर सिंह जी की गल का जवाब नहीं दिता है सारी उम्र। विजेंद्र शेखावत दे दो जी, विजेंद्र शेखावत दे दो, ਉਹਦਾ ਕੀ ਦੇਵਾਂ ਸਾਰੇ ਜੇ ਉਹਨੂੰ ਨਹੀਂ ਪਤਾ ਤਾਂ ਫਿਰ ਉਹ ਮੇਰਾ ਮਤਲਬ ਹੈ ਕਿ ਉਹਨੂੰ ਕਿਸੇ ਚੀਜ਼ ਦਾ ਪਤਾ ਹੀ ਨਹੀਂ ਹੈਗਾ। ਹੋਰ ਅਮਿਤ ਸ਼ਾਹ ਦਾ ਬਿਆਨ ਆਇਆ ਜੀ ਕਿ ਅਸੀਂ ਖਾਲਿਸਤਾਨ ਦੇ ਜਿਹੜਾ ਮੁੱਦਾ ਚੁੱਕਿਆ ਹੋਇਆ, ਜਿਹੜਾ ਪੰਜਾਬ ਦੀ ਮੂਵਮੈਂਟ ਹੈ, ਉਹਨੂੰ ਅੱਗੇ ਨਹੀਂ ਵਧਣ ਦੇਵਾਂਗੇ, ਸਾਡਾ ਧਿਆਨ ਹੈ ਪੰਜਾਬ ਸਰਕਾਰ ਨਾਲ ਲਗਾਤਾਰ ਗੱਲ ਚੱਲ ਰਹੀ ਹੈ। ਇਹਦਾ ਜਵਾਬ ਮੈਂ ਪਹਿਲਾਂ ਦੇ ਚੁੱਕਿਆ, ਪਰ ਜੇ ਅੱਜ ਮੈਂ ਫਿਰ ਕਹਾ ਕਿ ਅੰਗਰੇਜ਼ ਕਿਹੜਾ ਹਿੰਦੁਸਤਾਨ ਨੂੰ ਆਜ਼ਾਦੀ ਦੇਣ ਤੋਂ ਹਟਾ ਸਕੇ ਸੀਗੇ ਜਾਂ ਪਰੇ ਕਰ ਸਕਦੇ ਸੀ, ਆਜ਼ਾਦੀ ਸਿੱਖਾਂ ਨੂੰ ਮਿਲੂਗੀ, ਬੇਸ਼ੱਕ ਅਮਿਤ ਸ਼ਾਹ ਜੀ ਹੋਣ, ਬੇਸ਼ੱਕ ਹੋਰ ਕੋਈ ਹੋਵੇ, ਆਜ਼ਾਦੀ ਆਜ਼ਾਦੀ ਹੁੰਦੀ ਹੈ। ਅਤੇ ਤੁਸੀਂ ਦੇਖੋ ਕਿ ਅਹਿਮਦ ਸ਼ਾਹ ਅਬਦਾਲੀ ਨੂੰ ਬਗੈਰ ਰਿਆਸਤ, ਬਗੈਰ ਸਟੇਟ, ਬਗੈਰ ਮੁਲਕ ਤੋਂ ਸਿੱਖਾਂ ਨੇ ਐਡੀ ਤਕੜੀ ਸ਼ਿਕਸਤ ਦਿੱਤੀ ਕਿ ਕੱਲ੍ਹ ਗਹਿਲੇ ਜਾ ਕੇ ਤੁਹਾਨੂੰ ਜ਼ਰੂਰ ਜਾ ਕੇ ਦਰਸ਼ਨ ਕਰਨੇ ਚਾਹੀਦੇ, ਜਿੱਥੇ ਅਹਿਮਦ ਸ਼ਾਹ ਅਤੇ ਅਫਗਾਨੀਆਂ ਨੂੰ ਸਿੱਖਾਂ ਨੇ ਬਿਲਕੁਲ ਵੱਡੀ ਸ਼ਿਕਸਤ ਦੇ ਦਿੱਤੀ ਸੀ। 328 ਰੁਪਏ ਦਾ ਮਾਮਲਾ ਚੁੱਕਦਾ ਰਿਹਾ ਜੀ ਅਕਾਲੀ ਦਲ ਅੰਮ੍ਰਿਤਸਰ, ਪਿਛਲੇ ਦਿਨੀ SGPC ਪ੍ਰਧਾਨ ਵੱਲੋਂ ਕਾਨਫਰੰਸ ਕੀਤੀ ਗਈ ਹੈ 1 ਘੰਟੇ ਦੀ ਕਰੀਬ ਦੀ, ਉਹਨਾਂ ਵੱਲੋਂ ਦੱਸਿਆ ਗਿਆ ਕਿ ਸਾਰੇ ਅਸੀਂ ਤੱਥ ਸਾਹਮਣੇ ਰੱਖ ਦਿੱਤੇ ਨੇ ਕਿ ਇੱਥੇ ਕੋਈ ਇੱਦਾਂ ਦਾ ਕੰਮ ਨਹੀਂ ਹੋਇਆ ਜਿਹੜਾ ਲਗਾਤਾਰ ਇਲਜ਼ਾਮ ਲਾ ਰਹੇ ਨੇ, ਕਿ ਉਹ ਕੁਛ ਹੇਰਾਫੇਰੀ ਜਿਹੜੀ ਰਿਕਾਰਡ ਦੇ ਵਿੱਚ ਹੋਈ ਆ ਅਸੀਂ ਦਰੁਸਤ ਕਰ ਲਾਂਗੇ, ਕਿ ਇਹਨੂੰ ਬੇਅਦਬੀ ਦਾ ਨਾਮ ਨਾ ਦਿੱਤਾ ਜਾਵੇ, ਲਾਪਤਾ ਦਾ ਨਾਮ ਨਾ ਦਿੱਤਾ ਜਾਵੇ? ਨਹੀਂ, ਇਹ ਬੇਅਦਬੀ ਕੀਤੀ ਹੈ ਮਾਨਵ ਸੱਚੇ ਪਾਤਸ਼ਾਹ ਦੀ, ਇਹਨਾਂ ਨੇ ਹੀ ਜਾਂ ਵੇਚੇ ਹੈ ਜਾਂ ਗੁੰਮ ਕੀਤੇ ਹੈ SGPC ਨੇ। ਇਹ ਹਵਾ ਦੇ ਵਿੱਚ ਮਾਨਵ ਸੱਚੇ ਪਾਤਸ਼ਾਹ ਉੱਡ ਨਹੀਂ ਸਕਦੇ ਹੈਗੇ, ਇਹਨਾਂ ਦੇ ਉੱਤੇ ਪਹਿਰਾ ਹੁੰਦਾ ਹੈ, ਸਾਰਾ ਕੁਛ ਹੁੰਦਾ ਹੈ, ਅਤੇ SGPC ਦੀ ਜ਼ਿੰਮੇਵਾਰੀ ਹੁੰਦੀ ਹੈ। ਜੇ ਜ਼ਿੰਮੇਵਾਰੀ ਤੋਂ ਨੱਸਦੇ ਹੈ, 12 ਸਾਲ ਤੋਂ ਇਲੈਕਸ਼ਨ ਨਹੀਂ ਹੋਏ SGPC ਦੇ, ਫਿਰ ਇਹਨਾਂ ਢੀਠਾਂ ਨੂੰ ਆਪ ਕਹਿ ਦੇਣਾ ਚਾਹੀਦਾ ਕਿ ਸਰਕਾਰ ਸਾਡੇ ਇਲੈਕਸ਼ਨ ਕਰਾਏ ਅਤੇ ਨਵਾਂ ਜਿਹੜਾ ਖੂਨ ਹੈ ਉਹ SGPC ਦੇ ਵਿੱਚ ਆ ਕੇ ਸਿੱਖਾਂ ਦੇ ਮਾਸਲਿਆਂ ਨੂੰ ਸੰਭਾਲੇ ਅਤੇ ਅਗਵਾਈ ਕਰੇ। ਸਿਆਸਤ ਦੇ ਵਿੱਚ ਮੋੜ ਮੰਨੇ ਜਾਂਦੇ ਪ੍ਰਕਾਸ਼ ਸਿੰਘ ਬਾਦਲ ਨੇ ਸਿਗਨੇਚਰ ਕੀਤੇ ਨੇ ਜੀ ਕਿ ਅਸੀਂ ਬੰਦੀ ਸਿੰਘਾਂ ਨੂੰ ਰਿਹਾਈ ਵਾਸਤੇ ਮੁਹਿੰਮ ਤੋਰੀ ਹੋਈ ਹੈ ਕਿ ਜਲਦੀ ਅਸੀਂ ਜਿਹੜਾ ਸਾਰੇ ਪੰਜਾਬ ਦੇ ਵਿੱਚੋਂ ਦਰਖਤ ਕਰਕੇ ਦਸਤਖਤ ਕਰਾ ਕੇ ਬਾਹਰ ਕਢਾਵਾਂਗੇ ਬੰਦੀ ਸਿੰਘਾਂ ਨੂੰ? ਉਹਨਾਂ ਨੇ ਤਾਂ ਅੰਦਰ ਕਰਾਏ ਆ ਯਾਰ, ਉਹਨਾਂ ਨੇ ਤਾਂ ਬਲੂ ਸਟਾਫ ਕਰਾਇਆ, ਉਹੀ ਤਾਂ ਇੰਦਰਾ ਗਾਂਧੀ ਕੋਲ ਗਏ ਸੀਗੇ ਕਿ ਕਰ ਦਿਓ, ਸੰਤ ਨੇ ਬਾਹਰ ਤਾਂ ਜਦੋਂ ਫੌਜ ਲਾਤੀ ਸੰਤ ਭੱਜਿਆ ਆਊਗਾ ਬਾਹਰ, ਅਤੇ ਉਹਨਾਂ ਨੇ ਤਾਂ ਸਾਰਾ ਕੁਛ ਕਰਾਇਆ। ਉਹ ਤਾਂ ਕਹਿੰਦੇ ਕਰਵਾਨੀਆਂ ਦਿੱਤੀਆਂ ਜੀ ਅਸੀਂ, ਹੈਂ ਕਹਿੰਦੇ ਕਰਵਾਨੀ ਜੇਲ੍ਹਾਂ ਕੱਟੀਆਂ ਅਸੀਂ। ਉਹ ਜੇਲ੍ਹਾਂ ਤਾਂ ਉਹਨਾਂ ਨੂੰ ਰੈਸਟ ਹਾਊਸਾਂ 'ਚ ਕਰਾਉਂਦੇ ਆ ਪਰਦਾ ਰੱਖਣ ਨੂੰ, ਕਿ ਇਹ ਕਿਤੇ ਸਿੱਖਾਂ ਨੂੰ ਪਤਾ ਨਾ ਲੱਗ ਜਾਏ ਕਿ ਇਹ ਸਾਡੇ ਮੁਖਬਰ ਹੈਗੇ ਆ। ਉਹਨਾਂ ਨੇ ਕਿਹੜੀ ਸਜ਼ਾ ਕੱਟੀ ਹੈ ਦੱਸੋ ਸਵਾਲ? ਮੇਰੇ ਨਾਲ ਤਿਹਾੜ ਜੇਲ੍ਹ ਦੇ ਵਿੱਚ ਜਦੋਂ ਪੁੱਠਰਸ ਗਲੀ ਸੈਕਟਰੀ ਜਨਰਲ UNO ਦੇ ਆਏ ਸੀ, ਅਸੀਂ ਉਹਨਾਂ ਨੂੰ ਆਜ਼ਾਦੀ ਦਾ ਇਹ ਸਿੱਖਾਂ ਦੀ ਆਜ਼ਾਦੀ ਦਾ ਮੈਮੋਰੈਂਡਮ ਦਿੱਤਾ ਦੇਣਾ ਸੀ।
ਉਹਦੇ ਵਿੱਚ ਬਾਦਲ ਸਾਹਿਬ ਵੀ ਆਏ ਸੀ, ਟੋੜਾ ਸਾਹਿਬ ਵੀ ਆਏ ਸੀਗੇ, ਤਲਵੰਡੀ ਸਾਹਿਬ ਵੀ ਆਏ ਸੀ, ਹੋਰ ਵੱਡੇ ਵੱਡੇ ਚੰਦੂ ਮਾਜਰਾ ਸਾਹਿਬ ਸਾਰੇ ਆਏ ਸੀਗੇ। ਸਾਨੂੰ ਫੜ ਕੇ ਤਿਹਾਰ ਜੇਲ੍ਹ 'ਚ ਦਿੱਤਾ ਸੀਗਾ। ਇੱਕ ਕੋਠੜੀ ਦੇ ਵਿੱਚ ਬਾਦਲ ਸਾਹਿਬ ਸੀਗੇ, ਇੱਕ ਕੋਠੜੀ ਦੇ ਵਿੱਚ ਮੈਂ ਸੀ, ਇੱਕ 'ਚ ਟੋੜਾ ਸਾਹਿਬ ਸੀ, ਇੱਕ 'ਚ ਤਲਵੰਡੀ ਸਾਹਿਬ ਸੀ। ਇੱਕ ਸਿਪਾਹੀ ਜੇਲ੍ਹ 'ਤੇ ਆਇਆ, ਕਿਉਂ ਕਰਕੇ ਮੈਂ ਉੱਥੇ ਪਹਿਲਾਂ ਰਿਹਾ ਸੀਗਾ। ਉਹ ਕਹਿੰਦਾ ਕਿ ਬਾਦਲ ਸਾਹਿਬ ਕੋ ਮੱਛਰ ਬਹੁਤ ਲੜ ਰਿਹਾ ਹੈ, ਮਾਨ ਬਾਬੂ ਕਿਆ ਕਰੇ। ਅਤੇ ਮੇਰੇ ਕੋਲ ਤਾਂ ਸਾਰਾ ਸਮਾਨ ਹੁੰਦਾ ਸੀਗਾ, ਕਿਉਂ ਕਰਕੇ ਸਾਰਾ ਮੇਰਾ ਬਿਸਤਰਾ ਬੁਸਤਰਾ ਨਾਲ ਹੁੰਦਾ ਸੀ। ਮੈਂ ਸਿਪਾਹੀ ਨੂੰ ਓਡੋਮੋਸ ਦੀ ਟਿਊਬ ਦਿੱਤੀ, ਮੈਂ ਕਿਹਾ ਜਾ ਬਾਦਲ ਸਾਹਿਬ ਦੇ ਲਾ ਦੇ। ਬਾਦਲ ਸਾਹਿਬ ਐਂ ਚੁੱਪ ਕਰਕੇ ਸੌਂ ਗਏ। ਉਹ ਜਿਹਨੂੰ ਮੱਛਰ ਲੜਦੇ ਹੋਣ ਯਾਰ, ਉਹਨੇ ਸਵਾਹ ਜੇਲ੍ਹ ਕੱਟੀ ਹੈ, ਇਹ ਉਹਨੇ ਤਾਂ ਰੈਸਟ ਹਾਊਸਾਂ 'ਚ ਕੱਟੀ ਹੈ ਸਾਰਿਆਂ ਨੂੰ। ਭਾਈ ਰਾਜੂ ਦਾ ਬਿਆਨ ਆਇਆ ਸੀ ਜੀ ਪਿਛਲੇ ਦਿਨ ਕਿ ਮੋਰਚੇ ਨਾਲ ਮੇਰਾ ਕੋਈ ਸੰਬੰਧ ਨਹੀਂ, ਮੈਂ ਉਹਦਾ ਜਵਾਬ ਦਿੱਤਾ ਉੱਥੇ। ਸਰ ਕਾਨਫਰੰਸ ਦੇ ਵਿੱਚ ਤੁਹਾਡਾ ਕੀ ਵਿਚਾਰ ਹੈ ਜੀ? ਮੈਂ ਉੱਥੇ ਜਵਾਬ ਦਿੱਤਾ। ਸਰ ਇੱਥੇ ਵੀ ਤੁਹਾਨੂੰ ਨਹੀਂ, ਫਿਰ ਦੁਬਾਰਾ ਫਿਰ ਠੀਕ ਹੈ ਸਰ? ਉੱਥੇ ਰਿਕਾਰਡ ਨਹੀਂ ਕਈ ਮੀਡੀਆ ਨੇ ਕੀਤਾ, ਉੱਥੇ ਰਿਕਾਰਡ ਹੋ ਗਿਆ ਇਹ, ਮੈਂ ਕਹਿਤਾ ਹੈ ਦੁਬਾਰਾ ਨਹੀਂ ਕਰੀ। ਤਾਂ ਫਿਰ ਜਿਹੜੇ ਲੋਕ ਹੈ ਨਾ, ਉਹ ਤਾਜ਼ੀ ਖਬਰ ਚਾਹੁੰਦੇ ਆ। ਜੇ ਤੁਸੀਂ ਬਾਸੀ ਖਬਰ ਦਿਓਗੇ ਬੰਦ ਹੋ ਜਾਊਗਾ। ਮੈਂ ਕਹਿਤੇ ਬੀਬੀ ਜੀ ਸਾਰਾ ਕੁਛ ਤਾਂ ਦੱਸਤਾ ਮੈਂ ਆਪਣੇ ਵਿਚਾਰਾਂ ਦਾ, ਕੋਈ ਚੀਜ਼ ਲੁਕੋਈ ਨਹੀਂ ਰਾਜੂਆਣੇ ਸਾਹਿਬ ਦੀ ਸ਼ੁਰੂ ਤੋਂ ਲੈ ਕੇ ਅੰਤ। ਜਿਹੜੀ ਫਾਂਸੀ ਦੀ ਸਜ਼ਾ ਹੋਣੀ ਸੀ ਜੀ ਭਾਈ ਰਾਜੂਆਣੇ ਨੂੰ, ਕਿ ਉਸਦੀ ਫਾਂਸੀ ਸਜ਼ਾ ਮਾਫ਼ ਅਕਾਲੀ ਦਲ ਸਰਕਾਰ ਵੱਲੋਂ ਕਰਵਾਈ ਗਈ ਹੈ ਜੀ? ਉਹ ਤਾਂ ਪੰਥ ਨੇ ਕਰਾਈ ਹੈ, ਮੈਂ ਆਪ ਜੇਲ੍ਹ 'ਚ ਰਿਹਾ ਜੀ, ਮੈਂ ਤਾਂ ਬਾਦਲ ਦਲ 'ਚ ਤਾਂ ਹੈ ਨਹੀਂ। ਉਹਨੇ ਕੇਂਦਰ ਨੂੰ ਬਾਦਲ ਸਾਹਿਬ ਮਿਲ ਕੇ ਆਏ ਸੀ ਜੀ? ਉਹ ਤਾਂ ਹੁਣ ਵੀ ਮਿਲ ਸਕਦੇ, ਉਹਨਾਂ ਨੂੰ ਦਸਖਤ ਕਰਾਉਣ ਦੀ ਲੋੜ ਕੀ ਹੈ? ਠੀਕ ਹੈ ਜੀ, ਥੈਂਕ ਯੂ। ਸਿਮਰ ਸਿੰਘ ਮਾਨ ਜਿੰਦਾਬਾਦ।